कुड़ियों छेती कर लो, किन्नी बारी क्या है कि मैं लेट हो जाए तो मुंडा किन्ना रौला पांदा घर आके। हांडी बना जल्दी। ओ तैन का छोर है, ओ छोर मेरा यू जो सत्ता छोर है ओ लगा उसी बाबा। अच्छा, मेरा पोत्र हां मैं चाह तो घोड़ तू बना दे। मैंने मैं चाह बना रही हूं। मैं चाह अम्मी करते रहे हैं, और की करिए। या तेरी माँ ता ना हुंदी ते मगरू लांदी मेरे ते मेरे गलू स्यापा मुकदा। मैं ना ना हुंदी तुहानू पता लग जांदा। पता लग जांदा अयो तंदूरी तो अग्गे नू लगदी पई। किवें तैनू टाइम ना रोटी मिलदी? टाइम ना रोटी दलील आ की। लड़ो ना, चुप करो बस। तमाशा बनायो इने। भाभी तू भी जल्दी कर लेना। अच्छा अच्छा तू जल्दी थोम कर। पहले हांडी रोटी नू देर हो गई है। अग्गे देर होई पई ते ए ता आंटी की शाला है। मलंगी मुक्के तो मरे अगे सिया तो। बोलना तेनु वैसे ही बड़ा पैड़ा लगता है। बस फस चुकी हो तो तेरे ना शादी कर बैठो। रड़ी तो मेरी तो कड्डी हुई है। चल चुप कर। हूं चुप कर, तमाशा कड्डी में और मेरा पर जल्दी करो। लग पेंदा शोर पान। शोर पान हुई तो गल करन देनी है। मैं शहरदारी छोर होवे ना असि जटाके जे बंदे वेंदी वेख वे मां नु वेख और वेंदी वे की हो गया अब्बा बस ही कर दे। मेरा ते वेखना भी पैड़ा ही लगदा है। ओए हुन तू तेरे बस अगली गल रहा मैं करेंदा ही नहीं वेखना ही। बस इस तू तंदूरी तू अग नहीं लगती। मैं मेरे भुख च गुल्लर पे भौक दे। वो मैं भुख कितनी लगी बैठी है। चाचा मसाला बना के दें दी ते मैं हांडी पका देनी ना। पहले तो तेन चाह बना के देनी ना। तू रोला की चाह दा मैं चढ़ दियो तो तुसी रोला कर दो जेड़ा हुंदा इने तो करो ते भावे ना करया। अच्छा मैं पकांदी पई हां चाह। ओ मेरा पोतर तू भी जल्दी कर ला। अब जल्दी तो कर रही है और की करा मशीन है मैं। अम्मा मैं सोचा सी नो आएगी मेरी हाँ। भी जान छुटेगी इन्ना कम्मा तो पर नहीं छोड़दी। नहीं छोड़दी हां सारी उम्र मैं घर पकान ते गई हूं। तेनल मैं बहा के खवावणा। मेरे नाल पट्ठे करे छे मेरे नाल कुत्ता करे छे भाणा कोई नहीं। एदी खलोंदी नहीं सिर थड़ेंदी पई है ते फिर की करा। फिर की करा छोर तो सिर सड़ जाती। फिर की करा यारे बालन उठ बालन ए लकड़ी थोड़ी है नहीं तू गत हाल ओए ओ बलो भी ओ जल्दी कर ले आ। माचिस कर कुड़िए ओरा। ओ कोई नु बली जा तक बचत कर कुड़िए ओरा। ओरा कर माचिस कुड़िए। अस्सलामुअलैकुम की हाल है पुत्र? ठीक है की हाल है? ठीक हो जी। ठीक है अजन तो रोटी छोटी का नहीं पकी? ओ मेरा पुत्र वो पे करंदी है हो जांदी है। ओ मेरा पे जो त्राए जानिया है नो। हां ढेरी चवाई है। हां पानी लवाया है। अच्छा 2 किले पठियां दे गाड़ आया इना मैं चलाना की है। मैं दम्मी नाल दा कीता नाश्ता ही कोई नहीं होया। ओ तरीका हुंदा तीन जनिया ना हुन कह अपनी बीवी नु क्या कर। ओए अंत सिर्फ रत्ते कपड़े चाहिए दे नो होर इस कुन्नी रोटी दिखाई नहीं करनी। ए तो मैं भूख तू मरे थी ते मैं होर की कर रही हां तेरे प्यो ने चाह पका के मैं बंदा बड़ा सुतरे होया हूं ते मैं दस लई शहर च पर नहीं के मैं रात ते चढ़ गया। मैं दम्मी नाल दा कीता नाश्ता कोई नहीं। मसाला कुट रहा है ते हांडी पकानी है। पहले चाचे नु चाह बना के दे ला। इन्ने ते अपना गुनाह मनना नहीं ना। मैं भी वेंदी रहनी हां चल मेरी धी नूं है उठ के कर लेगी ओ गल नहीं। ओ मेरी मां तू भी तो कोई हाथ चा मराया करो। मां ए ते लुड्डी है मां ठका जा रही। भाई जान अपनी बीवी नु समझाओ हुन मेरे तो भी काम नहीं होंदा। अच्छा तू भी काम करया कर ना मेरे नाल। हां चुप कर के मां मैं तेरे का बला मरसाऊं। तू बहु बोलनी है गु बोलना ही आंदा है बस। मेरी धी ने बड़े कीते ने सारी उम्र हां तो मैं नहीं ठीक किया। हां पर मेरा पे हुआ तो करंदा पे हां करंदा पे हां देख के ते ए मैं हूं होटल तो रोटी लगा ले तैथू नहीं होंदा था पका रही है ना। और मैं की कर रही है मां तेरे सिर ही का मारनी है बला। मारनी है बाहर ही कुछ करके आया है ना। बाहर कुछ करके आया
ਪਤਾ ਨਹੀਂ ਕਿਹਦੇ ਨਾਲ ਲੜ ਕੇ ਆਇਆ ਵੇ ਘਰ ਆ ਕੇ ਲੜਦਾ ਪਿਆ ਸਾਰਿਆਂ ਨਾਲ ਨਹੀਂ ਦਮੀ ਨਾਲ ਵੀ ਮੈਂ ਨਾਸ਼ਤਾ ਕੋਈ ਨਹੀਂ ਕੀਤਾ ਤੇ ਇਹਨੇ ਕੋਈ ਨਹੀਂ ਪਤਾ ਵੀ ਮੇਰੇ ਘਰ ਵਾਲਾ ਆਇਆ ਮੈਂ ਵਗ ਗਿਆ ਤੇ ਮੈਂ ਘਰ ਤੇ ਹੋਰ ਕੰਮ ਨਹੀਂ ਸੀ ਕਰਨਾ ਤੈਨੂੰ ਮੈਂ ਪੁੱਠਾ ਸਮਾਰਨਾ ਨਾ ਮੂੰਹ ਤੇ ਇੰਦੀ ਪੱਕੀ ਖਾ ਲਈ ਸੀ ਇਹ ਵੀ ਆਂਦਾ ਈ ਅੱਬਾ ਸ਼ਹਿਰ ਹੁਣ ਖਾਂਦਾ ਮੈਂ ਉਸ ਮੁਸੀਬਤ ਦਾ ਪਤਾ ਆਈ ਆ ਮੇਰੇ ਬਾਲਾਂ ਨੇ ਤਾਂ ਨਾ ਲੜੀ ਹੋਰ ਅੱਗ ਤੇ ਬਾਲੇ ਸਾਰਾ ਧੂਆ ਮਚਾ ਕੇ ਬਹਿ ਗਈ ਐ ਮਮਾ ਚਸਤੇ ਅਗਾ ਬਾਲ ਨਹੀਂ ਤਾਂ ਮੈਂ ਜੇਜ ਕੀਆ ਹੋਇਆ ਇਹ ਸਾਥ ਛੁੱਟ ਸਾਉ ਸਾਡੇ ਸ਼ਹਿਰ ਨਾ ਚਾ ਨਾ ਰੋਟੀ ਨਾ ਭਾਜੀ ਇਹ ਕੀ ਤੁਸੀਂ ਬੈਠੀਆਂ ਕਰਦੀ ਹੋ जानती मेरी नाप दी मैं नहीं कराई ओंदा साईं ओंदियां गल्लां सुनन दिया सी ना ओ जाने अपनी हरकत तो बेइज्जती करवाई है असी नहीं करवाई ओ मेरा पुत्र तू मैनू समझा ना तीली ना खिरचे कर ओ मैं केला दलील है घर च ओ साला मगरूर लाओ जा तेरी ते आदत सारी उम्र दी है मेरी भी पक्की खा ले तू मेरा पुत्र गुस्सा ना करया कर ओने पका के दित्ती ते ओना लई खा जिन्नी कोंदी औकात ने हो कोशिश सानू करके बखाना है उठ उठा साढ़े तो भी नहीं पकती इंज तिंज चल टोर वेंदे रहे शबो हाँ जी मैं ये दसो जो पोत्र किदे नदी मेरा किदे पट्टे भाड़े नु गया उसी पट्टे भाई दा पता करने हाँ तो मैं उधे भी जामना उधे छेरा छेरा भी जामना ते मैं उधू नाले बिरा दा ही पता करना तू सख्त ढेर है तू ना जा ਹਨਾ ਮੈਂ ਆਪ ਜਸਾ ਤੇ ਮੈਂ ਆਪ ਉਹਦੇ ਤੇ ਹੱਥ ਫੇਰ ਕੇ ਨਾ ਛੇਰੀ ਲੈ ਜਾਵਾਂ ਹਲਾ ਚੋਰੀ ਚੋਰੀ ਲੈ ਉਸ ਹੋਰ ਦਾ ਚੋਰ ਨੂੰ ਮਿਲ ਨਹੀਂ ਉਹਨੂੰ ਵੀ ਲੈ ਉਸ ਉਹ ਵੀ ਦਾ ਦੇ ਗੱਜ ਅਸੀਂ ਅੱਛਾ ਦੇਰ ਸੋਣੀ ਹੈ ਅਲਾ ਠੀਕ ਸਾਡੀ ਕੋਈ ਨਹੀਂ ਆਵਣਾ ਨਹੀਂ ਉਸ ਆਵਣਾ ਹੈ ਉਧਰੀ ਵਧੀ ਉਸ ਹਾਂ ਤੇ ਜਾਗਾ ਭਲਾ ਮੈਂ ਜਾਣਾ ਹਾਂ ਤੇ ਤੂੰ ਆ ਪਿੱਛੇ ਜਿਹੜਾ ਖਿਆਲ ਕਰੀ ਤੇ ਅੱਲਾ ਖੈਰ ਕਰੇ ਸੀ ਮੈਂ ਉਹਦੇ ਕੋਲ ਪੁੱਛ ਦੱਸ ਕੇ ਤੇ ਮੈਂ ਆ ਜਾਣਾ ਹਾਂ ਹੈ ਚਲੋ ਠੀਕ ਹੋ ਆ ਆਏ ਮੋੜ ਖਿਆਲ ਮਿਆਲ ਸਾਰਾ ਰੱਖੀ ਹਾਂ भलो भी हूँ जी मैं पे गल करें मैं तेन ये पे समझना जो हाथ हौला रख्या कर की मैं कह लिया हाथ हौला रख्या कर पतरी सिर ते ना चाड़ आना और मेरी बतरी है मेरा वड्डा बिरा है मैंने बहु प्यारा है समझ आई तेरे सामने किवें उठी गए भांडे पन के ते फिर और की कमा उन्हू मैं बंदे नु समझदी नहीं चार जमातां पढ़ के आ गई है साडे घर ते ओ बड़ी दिया मां बन नौ ना बन सास ना बाण नौवा बहु प्यारी आंदिया नी मैं उंदे नाल कोई पैड़ी नहीं कर तू चंगा खेड़ा करे नी मैं तो कोई सुर नहीं तेरी तू चंगा करेंदी उहदे नाल खाई तेन मैं इह दस लवां वह मेरी धी है मेरी बतरी है मैनूं बहु प्यारी है तो मैं लाडा नाल परना के आंदी ठीक ठाक भाईया ठीक है इत्थे मेरे कोल बा होर सुना बिल्कुल सेट तभी आते कुछ भी नहीं पैन साड़ी भी ठीक सी ठीक ठाक भरजाई ठीक है ठीक है ते बड़ा इतना चेर बाद ते हुन चक्कर लेंदा पिया है बड़ा कुछ वेख्या ते कार ओ यार आखिर काम धंधा भी होंदा है हाँ। फिरोनी होंदा है ए तो नहीं जो थाई बैठा है होर ही कुछ करना पंदा है घर है हैं ते ओ छोर छित्तोरे
ਉਹ ਨਿਕਲ ਜਾਂਦਾ ਹੈ। ਨਦੀਮ ਠੀਕ ਵਦਾ ਹੈ? ਉਹ ਠੀਕ ਠਾਕ ਵਦਾ। ਬੜੀ ਗੱਲ ਜੀ ਬਾ, ਮਾਲ ਮੰਨੀ ਸਾਰਿਆਂ ਠੀਕ, ਕੋਈ ਠੀਕ ਠਾਕ। ਚਲੋ ਸ਼ੁਕਰ ਹੈ, ਮੇਰੀ ਧੀ ਕੀ ਦੇ ਓਏ ਥਾਂ ਵਦਾ। ਇਹ ਸੋਫੀਆ ਪੁੱਤਰ ਉਹਨ ਸੱਦੋ ਨਾ। ਓ ਸੋਫੀਆ ਪੁੱਤਰੋ ਇਹ ਥਾਂ ਵਦੀ ਆਈ ਤਾ ਉਹ ਮਵੇ ਦਾ। ਓਏ ਆ ਮੇਰੀ ਧੀ, सुना मेरी दी तभी ठीक ठीक है। अम्मा नहीं आई? अम्मा ही आज असी, मैं भिरा नु सिरे मिलन आया तो इना लिक्की जी गल करनी आ। ओ करके ते मोड़ो ओ भी उसी मिलने। अच्छा बाबा तुस बाबा इत्थे पुत्र इत्थे आ जा, इत्थे आ जा, इत्थे आ साडे नाल बैठ जा पुत्र। अच्छा बियावा मैं ता आया इस तू हैं भाई, तो शादी करके आ गए हूं। हां ते मैं आख्या हुण मैं जाना, हुण मेरी वारी बन गई। मैं आख्या मैं उहनूं आखदा जो मैनूं रिश्ता दे हैं, ते हुण मेरे नाल की करेना तू? तेरे नाल मैं की करना यार, वड्डा होयो अकल कोई ना होयो तेरे नाल मैं की करना? ते रिश्ता दी तोया भावे अज भरन वाला भावे कल भरन वाला। वाह भाई वाह, बंब निकल गई मोड़ ता मेरे रख गड्डी ते मैनूं परना दे यार। पहली दो नु तेरी मेरी गड्डी पक्की हो गई, गल मुक्की। पहली दो इसे दी? हां इसे दी। अगले दी? हां अगले दी। ठीक है हो गई गल बात। ए दे विच की हो जे चलाए जी देवणी बस? हां ते बे दे विच रोले वाली गल तो राय काई ना गई। रोले वाले के गल इको गाला है। हैं अच्छा ठीक है बिरा ला ले दे लईए। ओ मेरा बिरा, ओही मेरा पुत्र तेरा भलो होवे, तोही अगू पुत्र नु दित्ती है। बिल्कुल दोवे बिरा हैं हैं ते ठीक है गल मुक गई। अल्लाह करे सी शाला सोनी निभने। बिल्कुल बिल्कुल बिल्कुल, हां बस ए दुआ करो शाला निभने। मां प्यो ते यही समझदा सोचदा ना के ती पुत्र दे नसीब अच्छे ही होन। बिल्कुल बिल्कुल बिल्कुल। अच्छा होनो पक्की हो गई ना? पक्की हो गई, पक्की हो गई, पक्की। हां सुन बस सुन, मैं भी को करे संग। हां हां बिल्कुल बिल्कुल, तू ही करो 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 करो। एक गल होर मैं आना की भाई, मैं छेर नु लेई ना जावा ओदी मां दाडी मुजी वदिया हैं। नहीं भाई जी वेखो इन्हू अजे इत्थे ही रहन दवो। ओ क्यों? असी भी कोई शादी दे काम शुरू करने ने घर च, सारा काम ते फिर मामा तियां सा दोवां रल के ही करना। हां हां ए गल ता है, बड़े करे आज ले करा ले सुत मोर साधे री गली जो मैया ही कोई नहीं करण वाला। ओयो आज असी भाई आप अपना आउ सा फिरावा ए गल ता है। ओ मेरा करण वाला है कोई ना, ये भी सोच लेंदा। तू इंज कर भाईया। हां अधे मेरे नु लई जा। अच्छा के हिक शरत ते गलत सा चार दिन बाद अपड़ाई सही? बिल्कुल अपड़ाई सा। ठीक हो गई? हां बिल्कुल अपड़ाई सा, मां नु मिल ले सी। हां मां नु मिल ले, बिल्कुल बिल्कुल, कोई सलाह सफाई कर ले सी। हां बिल्कुल बिल्कुल, आखिर बिरा नु मिल ले सी। हां ठीक है, खैर होवे मोर। अच्छा दीन हानी असी घर दे कर लांगे, बथेरे जीया ले जा पोत्रो, मोर तैयारी कर प्यो नाल वग जा। ठीक है चाचा। हां मेरा बच्चा जा जा प्यो नाल, तो हट्टी सही पिछू असा भी साहब। अरे यार तू क्यों करे ना, मैं छड़ जासा खैर ता ही आ। और तेरा को पता लगदा किवे किदा होकड़ियां तो कोल बाहर है, तो होकड़ दबो गड़बो गड़ लाई रखी तो गल। नहीं नहीं नहीं, मैं जा तू पुत्र तैयारी कर। हां मैं नहीं ना समझा कर, आ मेरा पुत्र जा। अम्मा मैं तन कितनी बार समझाया बुढ़ला मेरा प्यो है, तू हुन मोड़ गाल छड़ेनी। मैं किस वास्ते आ? मैं बहन नु जाके ले आवां? तू दमे निकलना सोते पिछले घर आ बहन, ठीक है? क्यों मुरझाई हुई परेशान परेशान? बैठ जा अम्मा, बैठ ना। ओए ओए भाई दे आओ ना। के तिन मैं कितनी बारी समझाया ना कल आ गया कर, मैं किस वास्ते आ? ओ यार बजुर्ग बंदा मैं ना जावा, मैं उधर फमना थी का ते मैं जाके ले आवां ते मिल लवे आ वो मैं एक तू हो ते एक हो लो और भाई ते केड़ी शायद तू क्यों परेशान है मेरी बहन? ਚੌਵੀ ਘੰਟੇ
ਅਮਾ ਗੱਲ ਸੁਣੇ ਨਾ ਬੋਹ ਦਾ ਭਰੇ ਹੋਇਆ ਪਿਤੇਰ ਸਾਡਾ ਉਹਦੇ ਚੱਕਾ ਲਈ ਕੋਈ ਨੀ ਇੱਕ ਮਿੰਟ ਇੱਥੋਂ ਨਾ ਮੈਂ ਵੀ ਉੱਥੇ ਗਿਆ ਇੰਨਾ ਮੈਂ ਦੀ ਨੂੰ ਬੁਲਾਇਆ ਦੀ ਨਾਲ ਉੱਥੇ ਬੈਠਾ ਰਿਹਾ ਦੀ ਕੋਲ ਮੈਂ ਗੱਲਾਂ ਪੁੱਛਦਾ ਰਿਹਾ ਦੀ ਮੈਨੂੰ ਕੋਈ ਨੀ ਦੱਸਿਆ ਬਾਬੂ ਮੈਂ ਤਾਂ ਮਰੇਂਦੇ ਅੱਬਾ ਉੱਥੇ ਮੈਂ ਤੈਨੂੰ ਕੀ ਦੱਸਦੀ ਫੇਰ ਉਹਨਾਂ ਨੇ ਮੈਨੂੰ ਫੜ ਕੇ ਕੁੱਟਣਾ ਸੀ ਤੇ ਮੈਂ ਵਿਰਾ ਨਾਲ ਤਕੜਾ ਮੁੰਡਾ ਗਾ ਮੈਂ ਲੈਦੇ ਤੈਨੂੰ ਮੈਂ ਆਖੇ ਦੇ ਰਿਸ਼ਤਾ ਨਾ ਕਰ ਤੋ ਆਖਿਆ ਮੇਰਾ ਵਿਰਾ ਹੈ ਮੇਰਾ ਵਿਰਾ ਹੈ ਉਹ ਮੇਰਾ ਪਤਰੀਆ ਹੈ ਮੇਰਾ ਪੋਤਰ ਹੈ ਵਿਰਾ ਤਾਂ ਕਾਇ ਨਹੀਂ ਕਰੇਂਦਾ ਤੇ ਹੁਣ ਮੈਂ ਬਲਾ ਕੀ ਕਰ ਆਇਆ ਆ ਕੋ ਪਤਾ ਮੈਂ ਕੀ ਜਿਹੜੀ ਐਨ ਕੋ ਬੜੀ ਛੈ ਬਣੀ ਹੋਈ ਤੇ ਐਨ ਕੋ ਜਿਸ ਮਰੀ ਬਣਾ ਨਾ ਦੱਸ ਅੱਬਾ ਤੂੰ ਕੀ ਕਰ ਰਿਹਾ ਮੈਂ ਗੱਡੀ ਰੱਖ ਕੇ ਆਇਆ ਮੈਂ ਤੇ ਕਹਿਨੀ ਆ ਉਹਨੂੰ ਤਾਂ ਮੇਰੀ ਨਨਾ ਨੂੰ ਤੇ ਵਿਆਹ ਕੇ ਇਸ ਘਰ ਲੈ ਕੇ ਇੱਕ ਕੋਲੋਂ ਤੇ ਮੇਰੀ ਜਾਨ ਛੁਡਾਓ ਤੂੰ ਮੇਰੀ ਭੈਣ ਪਰੇਸ਼ਾਨ ਨਾ ਹੋ ਐ ਹੁਣ ਗੱਲ ਕਰ ਰਿਹਾ ਨਾ ਪਿਓ ਰਿਸ਼ਤੇ ਦੀ ਉਹ ਕੰਨਾ ਕੇ ਲੈ ਆਮਨੇ ਆ ਪਤਾ ਲੱਗ ਸੀ ਤੂੰ ਹੁਣ ਬੇਫਿਕਰ ਹੋ ਜਾ ਹੁਣ ਜਿਵੇਂ ਤੇਰੇ ਨਾਲ ਉਹ ਕਰ ਸੀ ਨਹੀਂ ਤੂੰ ਵੀ ਉਹਦੇ ਨਾਲ ਹੋਸੀ ਹੁਣ ਉਹਦੀ ਜ਼ਰੂਰਤ ਕਿਵੇਂ ਮੇਰੇ ਪਿਤਰੇਰ ਦੀ ਆ ਤੈਨੂੰ ਮਾਰੇ ਚੁੱਪ ਕਰ ਮੇਰੀ ਭੈਣ ਨਾ ਰੋ ਉਹ ਬਗਦਾੜੇ ਤੂੰ ਮੈਂ ਹੁਣ ਪੁੱਛਣਾ ਹੈ ਨਾ ਮੇਰੀ ਉੱਥੇ ਦੀ ਨਾਲ ਉਹ ਕੀ ਹੁੰਦਾ ਮੈਂ ਪੁੱਛ ਤੂੰ ਆਪਾਂ ਹੁਣ ਕੁਝ ਨਹੀਂ ਕਰਨਾ ਸਾਰਾ ਕੰਮ ਹੁਣ ਮੈਂ ਕਰਨਾ ਇੱਕ ਵਾਰੀ ਪੰਨਾ ਆ ਕੇ ਲਿਆਵਣ ਦੇ ਜਿਵੇਂ ਇਹਦੇ ਨਾਲ ਸਲੂਕਰ ਸੇ ਨਾ ਮੈਂ ਉਹਦੇ ਨਾਲ ਹੋਸੀ ਹੁਣ ਮੈਂ ਵੇਖ ਸਾ ਕਿਵੇਂ ਇਹਦੇ ਨਾਲ ਕਰਦੇ ਨੇ ਇਹਨੂੰ ਮੁਰਤਲੀਆਂ ਦੇ ਨਾਲ ਚਾਹਵਣ ਤੇ ਮੇਰਾ ਨਾਂ ਵਟਾ ਛੱਡੀ ਮੈਂ ਤੇ ਸਮਝਿਆ ਤਾਂ ਮੇਰਾ ਵਿਆਹ ਹੈ ਮੈਨੂੰ ਇਸ ਗੱਲ ਦਾ ਕੋਈ ਨਾ ਪਤਾ ਜੂ ਉਹ ਜਿਹੜਾ ਛੋੜ ਹੈ ਨਾ ਮੈਨੂੰ ਉਹਨੂੰ ਵੇਦਾ ਗੱਤੀ ਹੈ ਐਡਾ ਬਦਤਮੀਜ਼ ਹੈ ਜੂ ਕੋ ਲੱਖਣ ਉਹਦੇ ਬਾਬਰ ਦੇ ਅਕਲ ਚ ਆ ਜੈਸੀ ਗੱਲ ਅੱਬਾ ਤੂੰ ਬੇਫਿਕਰ ਹੋ ਉਹ ਸ਼ਾਦੀ ਕਰਾ ਵੇਖੀ ਉਹਦੇ ਨਾਲ ਕਿਵੇਂ ਹੁੰਦਾ ਸਿੱਧਾ ਮੈਂ ਕਰਦਾ ਮੇਰਾ ਕੰਮ ਹੈ ਉਹ ਤੇ ਇਸ ਮਹੀਨੇ 2 ਤਰੀਕ ਨੂੰ ਮੇਰਾ ਪੁੱਤ ਤਿਆਰ ਹੋ ਜਾ ਐਡੀ ਸਾਡੀ ਭੈਣ ਉਹਨੂੰ ਪਰੇਸ਼ਾਨ ਕਰਦੇ ਨੇ ਮਾਰਦੇ ਨੂੰ ਸ਼ਰਮ ਆ ਜਾ ਨਹੀਂ ਹੁੰਦਾ ਸਾਡੀ ਚਾਚੀ ਨੂੰ ਸ਼ਰਮ ਨਹੀਂ ਆਉਂਦਾ ਵੀ ਤੂੰ ਸੱਸ ਬਣੀ ਹੋਈ ਹੈ ਤੂੰ ਮਾਂ ਬਣ ਸਾਰਾ ਦਿਨ ਘਰ ਦੇ ਕੰਮ ਕਰਨੀ ਫੇਰ ਕਹੇਗੀ ਘਰ ਦਾ ਕੋਈ ਕੰਮ ਹੀ ਨਹੀਂ ਕਰਦੀ ਤੋ ਇਹ ਆਪਣੇ ਪੁੱਤਰ ਨੂੰ ਗੱਲਾਂ ਕਰ ਕਰਕੇ ਮੇਰੇ ਪਿੱਛੇ ਲਾ ਦੇ ਉਹ ਆਪਣੀ ਧੀ ਨੂੰ ਅੱਗੇ ਕਰੇਂਦੀ ਨਾ ਜਦੋਂ ਧੀ ਇੱਥੇ ਆ ਜਾਸੀ ਨਾ ਮੇਰੀ ਭੈਣ ਉਹਦੇ ਦੇ ਮਾਕ ਟਿਕਾਣੇ ਆ ਜਾਸੀ ਉਹ ਤਾਂ ਲੱਗ ਜਾਸੀ ਉਹਨਾਂ ਰੋ ਮੇਰੀ ਭੈਣ ਸ਼ਾਮ ਦਾ ਟਾਈਮ ਹੈ ਅੱਛਾ ਉਹ ਗੱਲ ਇਹ ਮੈਂ ਧਾਰਾ ਕੱਢ ਲਵਾਂ ਟਾਈਮ ਲੇਟ ਹੁੰਦੀ ਪਈ ਤੈਨੂੰ ਕਾਸ਼ਾ ਪਕਾ ਕੇ ਖਵਾ ਪਤਾ ਨਹੀਂ ਇਸ ਕਦੋਂ ਦਾ ਖਾਦੋ ਸੀ ਗਿਆ ਬਸ ਮੇਰਾ ਪੁੱਤ ਰੋ ਨਹੀਂ ਮੇਰਾ ਬੱਚਾ ਰੋ ਨਾ ਜਿਮਸ਼ਾ ਪੁੱਤਰ ਮੇਰੀ ਧੀ ਪਰੇਸ਼ਾਨ ਨਾ ਰਿਹਾ ਕਰ ਖੁਸ਼ ਰਹਿ ਚਾਰ ਦਿਨ ਦੀ ਤੂੰ ਪ੍ਰਾਹੁਣੀ ਹੈ ਮੈਨੂੰ ਵੀ ਨਾਲ ਫਿਰ ਪਰੇਸ਼ਾਨ ਕਰਨੀ ਹੈ ਅੰਮੀ ਜੀ ਮੈਂ ਇਹ ਸ਼ਾਦੀ ਨਹੀਂ ਕਰ ਸਕਦੀ ਮੇਰਾ ਸਿੱਧਾ ਜਵਾਬ ਇਹ ਤੂੰ ਕੀ ਕਹਿ ਰਹੀ ਹੈ ਮੈਂ ਸਹੀ ਕਹਿ ਰਹੀ ਹਾਂ ਤੁਹਾਡੀ ਸੋਚ ਨਹੀਂ ਲੇਕਿਨ ਮੇਰੀ ਸੋਚ ਹੈ ਮੈਂ ਨਹੀਂ ਇਹ ਵੱਟੇ ਸੱਟੇ ਦੀ ਸ਼ਾਦੀ ਕਰ ਸਕਦੀ ਪੁੱਤਰ ਹੁਣ ਤੇ ਜੋ ਹੋਣਾ ਸੀ ਗਿਆ ਹੋ ਕੁਝ ਵੀ ਨਹੀਂ ਹੋਇਆ ਅਜੇ ਵੀ ਤੁਸੀਂ ਇਨਕਾਰ ਕਰ ਸਕਦੇ ਹੋ ਸੋਫੀਆ ਨੂੰ ਵੇਖੋ ਮੈਨੂੰ ਉੱਥੇ ਸੁਖੀ ਰਹਿਣ ਦੇਗੀ ਉਹ ਆਪਣੇ ਵਿਰਾਹ ਨੂੰ ਅਲੱਗ ਭੜਕਾਵੇਗੀ ਆਪਣੀ ਮਾਂ ਨੂੰ ਅਲੱਗ ਭੜਕਾਵੇਗੀ ਤੇ ਆਪਣੇ ਪਿਓ ਨੂੰ ਅਲੱਗ ਪੁੱਤਰ ਇਹ ਗੱਲਾਂ ਨਾ ਸੋਚਿਆ ਕਰ ਉਹਦਾ ਇਹ ਘਰ ਹੈ ਤੇਰਾ ਹੋਏ ਤੂੰ ਆਪਣੇ ਆਦਮੀ ਨਾਲ ਸਹੀ ਰਹੀ ਨਾ ਕਿਸੇ ਦੀ ਜ਼ਰੂਰਤ ਨਹੀਂ ਕੋਈ ਤੈਨੂੰ ਗੱਲ ਕਰ ਜਾ ਫਿਰ ਵੀ ਬੀਵੀ ਕੋਈ ਵੱਧ ਤਾਂ ਨਹੀਂ ਹੋਏਗੀ ਭੈਣ ਤੋਂ ਜ਼ਿਆਦਾ ਆਪਣੇ ਭੈਣ ਨਹੀਂ ਮਰਨੀ ਹੈ ਨਾ ਉਹ ਤੁਹਾਡੀ ਸੋਚ ਨਹੀਂ ਲੇਕਿਨ ਸੋਚੋ ਤੇ ਮੈਨੂੰ ਪੜ੍ਹਾਇਆ ਲਿਖਿਆ ਕਿਸ ਵਾਸਤੇ ਮੈਨੂੰ ਇਹ ਦੱਸੋ ਵੱਟੇ ਸੱਟੇ ਵਾਸਤੇ ਪੁੱਤਰ ਹੁਣ ਮੈਂ ਕੁਛ ਨਹੀਂ ਕਰ ਸਕਦੀ ਹੁਣ ਤੇਰੇ ਪਿਓ ਨੇ ਜੋ ਕਰ ਛੜਿਆ ਨਾ ਇਹ ਹੁਣ ਮਨਜ਼ੂਰ ਕਰ ਮੇਰੀ ਧੀ ਮੇਰੇ ਤੋਂ ਨਹੀਂ ਆਉਂਦਾ ਇਹ ਮਨਜ਼ੂਰ ਕਿਹੀਆਂ ਗੱਲਾਂ ਹੁੰਦੀਆਂ ਪਈਆਂ ਕੁਛ ਨਹੀਂ ਕਾਇ ਤਾਂ ਹੁੰਦੀ ਪਈ ਹੈ ਕੋਈ ਤਾਂ ਮੇਰੇ ਪੱਲੇ ਹੀ ਪਾਓ ਕੀ ਹੁਣ ਮੈਂ ਤੈਨੂੰ ਦੱਸਾਂ ਉਹ ਹੀ ਗੱਲ ਹੋ ਰਹੀ ਹੈ ਜਿਹੜੀ ਉਹਨਾਂ ਨੂੰ ਰਿਸ਼ਤਾ ਦਿੱਤਾ ਹੀ ਉਹ ਆਂਦੀ ਹੈ ਮੈਂ ਨਹੀਂ ਵੱਟੇ ਸੱਟੇ ਤੇ ਆਪਣੀ ਜ਼ਿੰਦਗੀ ਬਰਬਾਦ ਕਰਨੀ ਕੀ ਪਈਆਂ ਜੀ ਮੈਂ ਨਹੀਂ ਪਰਨੀ ਮਣਾ ਜੀ ਅੱਬਾ ਮੇਰਾ ਪੋਤਰੋ ਅਸੀਂ ਜਿਹੜੇ ਪੁਰਾਣੇ ਬੰਦੇ ਆ ਨਾ ਮੇਰਾ ਪੁੱਤਰ ਅਸੀਂ ਗੱਲ ਤੇ ਮਰ ਜਾਂਦੇ ਹਾਂ ਜਿਹੜੀ ਗੱਲ ਕਰ ਦਿੱਤੀ ਉਹ ਪੂਰੀ ਕਰੇਨੇ ਆ ਮੇਰਾ ਪੁੱਤਰ ਇੰਜ ਨਾ ਕਰ ਮੈਂ ਤੇਰਾ ਪਿਓ ਆ ਅੱਬੂ ਜੀ ਤੁਸੀਂ ਵੀ ਤਾਂ ਸੋਚੋ ਮੈਨੂੰ ਤੁਸੀਂ ਪੜ੍ਹਾਇਆ ਲਿਖਾਇਆ ਇਸ ਵਾਸਤੇ ਪੜ੍ਹਾਇਆ ਕਿ ਮੇਰੀ ਵੱਟੇ ਤੇ ਸ਼ਾਦੀ ਕਰੋ ਮੇਰਾ ਪੋਤਰੋ ਸਾਡੀ ਰੀਤ ਆਉਂਦੀ ਪਈ ਹੈ ਇੰਜ ਤੇ ਮੇਰਾ ਪੁੱਤ ਵੱਟੇ ਸੱਚੇ ਤੇ ਹੋਈ ਹੋਈਆਂ ਨੇ ਸ਼ਾਦੀਆਂ ਇੰਜ ਨਾ ਕਰ ਮੈਂ ਤੇਰਾ ਪਿਓ ਆ ਤੇ ਮੇਰੀ ਪੱਗ ਇੰਜ ਨਾ ਥੱਲੇ ਠਾ ਮੈਂ ਗੱਲ ਕਰ ਬੈਠਾ ਮੇਰਾ ਬੱਚੜਾ ਮੈਂ ਕਿਹੜੀ ਗੱਲ ਦੀ ਤੈਨੂੰ ਤੰਗੀ ਦਿੱਤੀ ਹੋਈ ਹੈ ਅੱਬੂ ਜੀ ਉਹ ਗੱਲ ਨਹੀਂ ਤੁਹਾਨੂੰ ਸਮਝ ਨਹੀਂ ਆ ਰਹੀ ਮੇਰੀ ਗੱਲ ਦੀ ਮੈਂ ਉੱਥੇ ਕੋਈ ਸੁਖੀ ਨਹੀਂ ਰਹਿਣਾ ਉਹ ਮੇਰਾ ਪੁੱਤਰ ਉੱਥੇ ਨਦੀਮ ਚੰਗਾ ਛੋਰ ਹੈ ਉੱਥੇ ਤੇਰਾ ਆਪਣਾ ਘਰ ਹੋ ਸੀ ਤੈਨੂੰ ਕਾਹ ਦੁੱਖ ਦੇਵਣਾ ਜਿਹੜਾ ਵੀ ਉਹ ਚੰਗਾ ਆਪਣੀ ਭੈਣ ਦੀ ਮੰਨੇਗਾ ਉਹ
ਉਹ ਇਹ ਗੱਲ ਕਰ ਰਹੀ ਆ ਕਿ ਉਹ ਕੁੜੀ ਇੱਥੇ ਆ ਕੇ ਮੈਂ ਨਨਾਨ ਨਾਲ ਕੋਈ ਸੌ ਜਿੱਦਾਂ ਕਰਦੀ ਹੈ, ਕੱਲ ਨੂੰ ਫੇਰ ਨਾ ਕੋਈ ਤਮਾਸ਼ਾ ਬਣੇ। ਉਹ ਭਲੋ ਉਹ ਨੇ ਕੋਈ ਗੱਲ ਨਹੀਂ ਕੀਤੀ। ਉਹ ਭਲੋ ਵੀ ਇੰਜ ਨਾ ਮੇਰੀ ਪਗੜੀ ਸੱਟੋ ਪੈਰਾਂ ਹੇਠ ਤੇ ਮੇਰੀ ਪਗੜੀ ਇੰਜ ਨਾ ਰੋਲੋ। ਮੈਂ ਤੇਰਾ ਮੇਰਾ ਪੁੱਤਰ ਪਿਓ ਆ ਤੇ ਮੈਂ ਗੱਲ ਕਰ ਬੈਠਾ ਤੇ ਮੈਂ ਵੀ ਉਹਦੇ ਅੱਗੇ ਹੱਥ ਜੋੜੇ ਨੇ। ਇਹ ਵੇਖ ਮੇਰੀ ਧੀ ਆਪਣੇ ਪਿਓ ਦੀ ਪੱਗ ਨੂੰ ਵੇਖ ਕੇ ਨਾ ਸਬਰ ਦਾ ਕੋਟ ਭਰ ਜਾ। ਠੀਕ ਹੈ ਬਾ, ਤੁਸੀਂ ਪਰੇਸ਼ਾਨ ਨਾ ਹੋ। ਠੀਕ ਹੈ, ਮੈਂ ਰਾਜ਼ੀ ਹਾਂ। ਭਲਾ ਵੀ ਮੇਰਾ ਪੁੱਤ ਤੇਰੀ ਅੱਲਾ ਆਜ਼ਾਦੀ। ਲੇਕਿਨ ਤੁਸੀਂ ਗਲਤ ਕਰ ਰਹੇ ਹੋ ਮੇਰੇ ਨਾਲ। ਫਿਰ ਵੀ ਮੈਂ ਕੁਰਬਾਨੀ ਦੇਣ ਤੋਂ ਤਿਆਰ ਹਾਂ। ਉਹ ਤੇ ਆਪਣੇ ਪਿਓ ਦੀ ਪੱਗ ਗੱਲ ਵੇਂਦੀ ਗਏ ਹੁਣ ਮੇਰੀ ਅੱਬੂ ਜੀ। ਅਗਰ ਮੇਰਾ ਉੱਥੇ ਰਿਸ਼ਤਾ ਦੇਵਣ ਨਾਲ ਤੁਹਾਡੀ ਪੱਗ ਬਚਦੀ ਹੈ ਨਾ ਤੇ ਠੀਕ ਹੈ, ਮੈਂ ਰਾਜ਼ੀ ਹਾਂ। ਇਹ ਕੁਰਬਾਨੀ ਮੈਂ ਖੁਸ਼ੀ ਖੁਸ਼ੀ ਨਾਲ ਦੇਵਾਂਗੀ। ਪੁੱਤਰ ਤੇਰਾ ਭਲਾ ਹੋਵੇ, ਮੈਂ ਤੇਰਾ ਪਿਓ ਹਾਂ ਤੇ ਮੈਂ ਤੈਨੂੰ ਬੜਾ ਦੁੱਖਾਂ ਨਾਲ ਪਾਲਿਆ। ਤੇਰੀ ਆਜ਼ਾਦੀ ਹੋਵੇ ਮੇਰਾ ਪੁੱਤ ਤੇ ਸੁੱਖੀ ਵਸੇ। ਬਸ ਜੋ ਵੀ ਹੋ ਗਿਆ ਸਹੀ ਹੋ ਗਿਆ। ਮੇਰੀ ਧੀ ਕਰਮਾਂ ਲਈ ਬੜੀ ਸਿਆਣੀ ਨੇ। ਭਲਾ ਬਸ ਅੱਲਾ ਜ਼ਿੰਦਗੀ ਕਰੋ। ਅੱਲਾ ਦਾ ਸ਼ੁਕਰ ਹੈ, ਦੀਨ ਮੈਂ ਪੜਾਇਆ ਹੀ ਇਸੇ ਗੱਲੋਂ। ਅੱਜ ਪਿਓ ਦਾ ਮਾਣ ਰੱਖ ਲਿਆ ਇਸੋ। ਅਸਲਾਮ ਅਲੈਕੁਮ ਜੀ। ਵਾਲੇਕੁਮ ਅਸਲਾਮ। ਕੀ ਹਾਲ ਹੈ ਭੈਣ? ਓ ਕੀ ਹਾਲ ਹੈ ਛੋਰੇ? ਠੀਕ ਹੈ। ਹੋਰ ਸੁਣਾ, ਵਰਿਆਈ ਹੋਰ ਤਬੀ ਤਾਂ ਸੇ ਤਾਂ? ਤੁਸੀਂ ਸੁਣਾਓ ਤਬੀਅਤ ਦੀ ਆਪਣੀ। ਪੁੱਤਰ ਮੇਰਾ ਆ ਗਿਆ? ਹਾਂ ਚਾਚਾ ਠੀਕ ਆ ਭੈਣ। ਬੜੀ ਔਖੀ ਬੁਲੇਨੀ। ਔਖਿਆਂ ਲਈ ਕਿਹੜੀ ਗੱਲ ਏ, ਮੈਂ ਤੂੰ ਪੁੱਛੀ ਖੈਰ ਮੇਰੇ ਹੋਰ ਮੈਂ ਤੈਨੂੰ ਕੀ ਕਵਾਂ। ਸੌ ਬਿਸਮਿਲਾ ਰਾਣੀ ਵਾਲੀ ਕਰਕੇ ਵੀ ਖਾਂਦੀ ਏ। ਕਿਵੇਂ ਉਸ ਕਿਹੜੀ ਗੱਲ ਕੀਤੀ ਏ? ਮੈਂ ਜੇ ਪੁੱਛਿਆ ਮੈਂ ਸੁਣਾ ਖੈਰ ਵਾਖੇ ਖੈਰ ਮੇਰੇ। ਏਡੀ ਔਖੀ ਸੌਖੀ ਨਾ ਬੋਲਿਆ ਕਰੇ, ਧੀ ਦਿੱਤੀ ਏ ਸਾ ਮਸਾਣ ਵਾਸਤੇ ਦਿੱਤੀ ਏ, ਅਸਾਂ ਉਜਾੜਨ ਵਾਸਤੇ ਨਹੀਂ ਦਿੱਤੀ ਤੁਹਾਨੂੰ। ਤੇ ਕੋਈ ਤਮੀਜ਼ ਨਾ ਰਿਹਾ ਕਰ। ਮੈਂ ਤੇ ਤਮੀਜ਼ ਨਾਲ ਆ, ਤੂੰ ਅੱਜ ਖਾ ਕੇ ਕੀ ਆਈਆਂ ਵੇ ਮੇਰੇ ਸਿਰ ਤੇ ਚੜਨ ਦਈ ਏ? ਮੈਂ ਸਿਰ ਤੇ ਨਹੀਂ ਚੜਨ ਦਈ, ਹੁਣ ਲੈ ਜਾਣੀ ਨਾ ਸਾ ਇਹ ਵੱਟੇ ਦਾ ਵੱਟਾ ਹੋ ਸੀ। ਭੈਣ ਜੇ ਤੂੰ ਧੀ ਦਿੱਤੀ ਏ ਤੇ ਅਸਾਂ ਵੀ ਤੈਨੂੰ ਉਵੇਂ ਦੀ ਧੀ ਦਿੱਤੀ ਏ, ਉਸ ਤੋਂ ਵੀ ਅੱਛੀ ਏ। ਅੱਛੀ ਦਿੱਤੀ ਆ ਤਾਂ ਹੁਣ ਅਗਾ ਮੇਰੀ ਧੀ ਬੜੀ ਸਿਆਣੀ ਆ। ਓ ਠੀ ਪੋਤਰੀ ਮਿਸ਼ਾ ਪਾਣੀ ਪੀਵਾ। ਨਹੀਂ ਅਸਾਂ ਪਾਣੀ ਸ਼ਾਣੀ ਕੋਈ ਨਹੀਂ ਪੀਣਾ, ਖਾ ਪੀ ਕੇ ਆ ਤੇ ਮੈਂ ਛੇਰ ਛੱਡੀ ਜਾਂਦੀ ਆ। ਤੇ ਹੁਣ ਤੁਸਾਂ ਕੋਈ ਕੀਤਾ ਨਾ ਛੇਰ ਨਾਲ, ਅੱਗੇ ਮੈਂ ਸਹਿ ਬਰਦਾਸ਼ਤ ਕੀਤੀਆਂ, ਮੈਂ ਸੁਣਦੀ ਰਹੀ ਹਾਂ ਤੁਸੀਂ ਜਿਹੜੀਆਂ ਕਰਿੰਦੇ ਰਹੇ, ਮੈਂ ਸੁਣਦੀ ਰਹੀ। ਮੈਂ ਡੋਰੀ ਕੋਈ ਨਾ ਆਵਾਂ, ਮੈਂ ਮੋੜ ਵੀ ਆਉਂਦੀ ਹਾਂ, ਚਲੋ ਹੋ ਜਾਣਾ ਗੁਜ਼ਾਰਾ ਹੋ ਜਾਵੇ। ਤੁਸੀਂ ਬੰਦੇ ਗੁਜ਼ਾਰੇ 'ਚ ਨਹੀਂ ਛੱਡਦੇ ਹੋ। ਧੀ ਨੂੰ ਮੈਂ ਕਰਦਿਆਂ ਕੰਮਾਂ ਤੋਂ ਇਲਾਵਾ ਹੋਰ ਕਦੀ ਕੋਈ ਮੇਰੇ ਮੂੰਹ ਤੇ ਬੈਠੀ ਕੇ ਦੱਸੇ? ਜਿਹੜਾ ਤੇਰਾ ਫਿੱਫਰ ਜਿਹਾ ਉਹ ਹੱਥੀ ਪੰਦਾ ਰਹਿ ਜਾਂਦਾ। ਉਹਦਾ ਸਾਈਂ ਏ, ਉਹ ਜੋ ਮਰਜ਼ੀ ਉਹਨੂੰ ਕਵੇ ਸਾਈਂ, ਇੰਨਾ ਸਾਈਂ ਕਰੇ ਜਿਵੇਂ ਬਈ ਉਹ ਜਿਸਲੇ ਪਵਤੀ ਮਾਰੀ ਕੁੱਟੀ। ਉਹ ਬਰਜਾਈ ਮੇਰੀ ਗੱਲ ਸੁਣੋ, ਮੈਂ ਬੈਠੋ ਆ ਉਹ ਧੀ ਬੈਠੀ, ਪੁੱਛ ਲਓ ਮੈਂ ਕਦੀ ਸਵਾਣੀ ਮਰਦ ਆਪਾਂ ਤੇ ਲੜ ਨਹੀਂ ਪਾ। ਤੇਰਾ ਗਿਲਾ ਉਸ ਕੋਈ ਨਹੀਂ ਕੀਤਾ, ਜਿਹੜੀ ਆ ਮੇਰੀ ਦਿਰਾਣੀ ਹੈ ਨਾ ਆਇਨ ਕੋ, ਮੈਂ ਗੱਲ ਕਰਨੀ ਹੈ ਤੇ ਉਹ ਵੱਟਦੀ ਬੁਲੈਂਦੀ, ਉਹ ਦਿਰਾਣੀ ਵਾਲੀ ਗੱਲ ਪੂਰੀ ਕਰਦੀ ਹੈ। ਉਹ ਨਾ ਵੱਟਦੀ ਕੀਤੀ ਕਰ, ਨਾ ਮੇਰੀ ਭਰਜਾਈ ਏ, ਨਾ ਵੱਟਦੀ ਕੀਤੀ ਕਰ। ਤੇਰੀ ਭਰਜਾਈ ਆ ਨਾ ਤੇ ਨਾ ਰੋਬ ਨਾ ਪਾਏ ਮੇਰੇ ਤੇ ਆ ਕੇ ਮੇਰੇ ਘਰ ਵਿੱਚ। ਇਹ ਜਿਹੜੀਆਂ ਤੇਰੀ ਐਨਕਾਂ ਨਾ ਇਹ ਮੈਂ ਬੰਨ ਛੜਨੀ ਆ। ਮੇਰੀਆਂ ਐਨਕਾਂ ਦੀ ਤੈਨੂੰ ਕੋਈ ਤਕਲੀਫ ਆਈ? ਕੀ ਤਕਲੀਫ ਹੈ ਤੇਰੀਆਂ ਐਨਕਾਂ ਦੀ? ਆਰਾਮ ਨਾ ਰਹਿ, ਆਰਾਮ ਨਾ ਰਹਿ। ਆਈਆਂ ਤੂੰ ਇਹ ਵੇਖੋ ਜੀ ਸਾਡੇ ਹੀ ਘਰ ਆ ਕੇ ਸਾਡੇ ਤੇ ਹੀ ਰੋਬ, ਤੇ ਹੋਰ ਕਿਸ ਤੇ ਰੋਬ ਪਾਵਾਂ? ਤੈਨੂੰ ਮੈਂ ਚੰਨਾ ਰੰਗੀ ਧੀ ਦਿੱਤੀ ਤੇ ਤੂੰ ਮੋੜ ਕਰਨੀ ਆ ਤਾਂ? ਇਹ ਵੇਖ ਕੋਈ ਸਾਨ ਨਹੀਂ ਉਹ ਕੀਤਾ, ਅਸੀਂ ਵੀ ਉਵੇਂ ਦੀ ਧੀ ਦੇ ਛੜੀ ਗਏ ਤੁਹਾਨੂੰ। ਓਏ ਹੌਸਲੇ ਨਾਲ ਬੋਲੀ ਕਰ, ਉਹ ਘਰ ਆਈ ਬੈਠੀ ਬੱਟਾ ਕਰਨੇ ਆ ਤੁਹਾਨੂੰ, ਜੇ ਸੱਜ ਮਾਰਿਓ ਨਾ ਹੁਣ ਪਤਾ ਲੱਗ ਸੀ ਤੇਰਾ ਵੀ ਤੇ ਸਾਡਾ ਵੀ ਹਨਾ। ਹੁਣ ਚੰਗਾ ਤੁਲਸੀ ਭਾ ਵੇਖ ਲੈ, ਹੁਣ ਜੋ ਇਹ ਗੱਲਾਂ ਸੁਣਾ ਰਹੀ ਹੈ ਨਾ, ਹੁਣ ਮੈਂ ਕੋਈ ਗੱਲ ਕੀਤੀ ਤੇ ਫਿਰ ਇਹਨੂੰ ਬੜੀ ਤਕਲੀਫ ਹੋਣੀ ਹੈ। ਮੈਨੂੰ ਕੋਈ ਤਕਲੀਫ ਹੋਣੀ? ਤੂੰ ਅਗਰ ਕੀਤੀ ਆ ਜਿਹੜੀ ਹੁੰਦੀ ਆ ਨਾ ਕੀਤੀ ਆ, ਉਹ ਗੁਜ਼ਾਰਾ ਕਰਿੰਦਾ ਪਰ ਜਾਈ ਕੁਝ ਵੇਖਿਆ ਕਰ, ਤੂੰ ਵੀ ਬਸ ਚਾਹ ਗੁਜ਼ਾਰਾ ਕਰੋ। ਤੇਰੇ ਤੋਂ ਜੋ ਹੋਇਆ ਤੂੰ ਕਰ ਲਈ, ਫਿਰ ਮੈਂ ਆਪੇ ਨਿਬੜ ਲਾਂਗੀ। ਕੀ ਕਰ, ਮੈਨੂੰ ਬੜੀ ਜਾਚ ਹੈ ਤੋਂ ਐ ਇਸ ਤਰ੍ਹਾਂ ਨਾ ਕਰ, ਬਿਹਤਰ ਤੇਰੇ ਵਾਸਤੇ ਇਹ ਹੀ ਹੈ। ਅਗਰ ਮੈਂ ਧੀ ਦਿੱਤੀ ਗਈ ਨਾ ਤੇ ਮੇਰੀਆਂ ਵੀ ਅੱਖਾਂ ਨੀਵੀਆਂ ਤੂੰ ਦੇ ਲਈ ਗਈ, ਤੇਰੀਆਂ ਵੀ ਨੀਵੀਆਂ। ਐਡਾ ਰੋਬ ਨਾ ਪਾ, ਐਡਾ ਰੋਬ ਨਾ ਪਾ, ਤੂੰ ਰੋਬ ਨਾ ਪਾਇਆ ਕਰ। ਤੂੰ ਜਿਸਲੇ ਪਾਉਣੀ ਛੂਏ ਨਾ ਆਦਤ ਕੀਤੀ ਰੱਖਣੀ ਹੈ। ਤੈਨੂੰ ਮੈਂ ਉਦੋਂ ਕਿਹਾ ਸੀ ਕਿ ਬਾਹਰ ਕਰ ਲੈ ਸਾਖ, ਹੁਣ ਰੱਜ ਲੈ ਇਹਨਾਂ ਕੋਲੋਂ। ਕਿਉਂ ਕਰਾਂ ਮੂੰ ਬਾਹਰ? ਉਹ ਮੈਂ ਆਪਣੀ ਚੰਨਾ ਰੱਗੀ ਧੀ ਲਈ ਹੈ ਉਦੋਂ। ਅੱਛਾ ਉਹ ਚੰਨਾ ਵਰਗੀ ਗਏ ਤੇ ਇਹਨੂੰ ਕੀ ਗਏ? ਤੇ ਮੈਂ ਧੀ ਦਿੱਤੀ ਨਹੀਂ ਉਦੇ। ਹੁਣ ਤੁਸੀਂ ਤਿਆਰੀ ਕਰੋ, ਅਸੀਂ ਹੁਣ ਆਵਣ ਨੂੰ ਘਾ ਲਿਆ ਹਨਾ। ਆ ਭਰਜਾਈ ਮੈਂ ਤਾਂ ਤਿਆਰ ਆ, ਮੇਰਾ ਤਾਂ ਸਾਰਾ ਬਾਣ ਬੰਨਾ ਪਿਆ, ਸਮਾਨ ਆਇਆ ਪਿਆ। ਠੀਕ ਹੈ, ਮੁੜ ਅਸੀਂ ਵੀ ਤਿਆਰ ਹੋ ਗਏ ਆ। ਆਇਆ ਪਿਆ ਸਮਾਨ, ਜਿਸ ਦਾ ਮੈਂ ਮੂੰਹ ਵੇਖਣਾ ਜਿਹੜਾ ਆ ਸੋਣੀ ਐਨ ਕਾਈ ਸੁਣਾ
सारा कुछ एदी वजह तो हो रहा है। हाँ तेरी वाले तो कुछ होंदा नहीं है, ਤੁਸੀਂ ਦੋਵੇਂ ਆਪਣੀ ਜ਼ਬਾਨ ਅੰਦਰ ਰੱਖੋ ਤੇ ਕੁਛ ਵੀ ਨਾ ਹੋਏ। ਸਾਡੀ ਜ਼ਬਾਨ ਕੰਟਰੋਲ ਐ ਚੇ ਧੀ ਪੈਨ ਨਾਲ ਕੋ ਮਾੜੀ ਚੰਗੀ ਹੋਵੇ, ਇਹ ਨਹੀਂ ਕਿ ਭੱਜ ਕੇ ਮਾਵਾਂ ਨੂੰ ਸਾਰੀਆਂ ਗੱਲਾਂ ਸੁਣਾ ਲਵਾਂ। ਤੇ ਤੁਸੀਂ ਵੀ ਮੇਰੇ ਨਾਲ ਕਾਟ ਜ਼ੁਲਮ ਕਰਿਆ ਕਰੋ ਨਾ, ਮੈਂ ਨਾਲ ਘਰ ਜਾ ਕੇ ਦੱਸਾਂ। ਕੋਈ ਜ਼ੁਲਮ ਨਹੀਂ ਅੰਦੇ ਤੇ ਹੋ ਗਿਆ, ਤੂੰ ਵਿਚਾਰੀ ਜੀ ਬੜਾ ਜ਼ੁਲਮ ਹੁੰਦਾ ਹੈ ਤੇਰੇ ਤੇ, ਹੈਨਾ। ਜਦੋਂ ਵਿਆਹੀ ਜਾਏਗੀ ਨਾ ਫਿਰ ਤੈਨੂੰ ਪਤਾ ਚੱਲੇਗਾ, ਹੁਣ ਤਾਂ ਬੜੀ ਗੱਲਾਂ ਕਰਨੀ ਹੈ। ਸੁਣ ਲਿਓ ਹੁਣ ਕੀ ਉਹ ਕਰ ਲੈਣਗੇ ਵਿਆਹੀ ਜਾਏਗੀ ਤੇ। ਉਹ ਕਹਿ ਦੂਗੀ ਸੁਣ ਲਓ, ਮੇਰਾ ਤਾਂ ਸਿਰ ਪਟਦਾ, ਮੈਂ ਤਾਂ ਸਲੀਲ ਹੋ ਗਿਆ ਇਸ ਘਰ ਵਿੱਚ। ਨਹੀਂ ਤੇ ਮੈਂ ਕਿਹੜੀ ਨਜਾਇਜ਼ ਕੀਤੀ? ਖੜਕਾਰ ਤੱਤੋ ਆ, ਤੇ ਖੜਕਾਰ ਨਹੀਂ ਤੱਤੋ, ਬੜੀ ਉੱਤੀ ਸਾਈਡ ਦੇਣਾ। ਇਹ ਮੋੜ ਕਿਹੜਾ ਖੜਕਾਰ ਤੇ ਹੋਇਆ? ਉਹ ਕੋਈ ਨਹੀਂ ਛੋੜਾ ਖੜਕਾ, ਕੋਈ ਖੜਕਾਰ ਨਹੀਂ। ਪੁੱਤਰ ਫੇਲੇ ਘਰ ਬਣੀ ਨਾ ਫੇਲੇ, ਤੂੰ ਖੜਕਾਰ ਗੱਤੀ ਰੱਖੀ ਹੋ। ਇੱਥੇ ਮਾਂ ਦੀ ਗੱਲ ਸੁਣ। ਹਾਂ ਦੱਸੋ ਮੇਰੀ ਮਾਂ, ਦੱਸ। ਉਹ ਆ ਗਈਆ ਮਾਂ ਨੂੰ ਨਾਲ ਲੈ ਕੇ, ਉਹਨੇ ਮੇਰੀ ਉਹ ਬਿਸਤੀ ਕੀਤੀ ਗਏ ਐਨਕਾਂ ਤੇ ਕੀ ਕੁਛ ਮੈਨੂੰ ਪੁਣ ਕੇ ਗਈ ਗਏ। ਉਹਨੂੰ ਮੇਰੀਆਂ ਐਨਕਾਂ ਦੀ ਕੀ ਤਕਲੀਫ ਏ? ਤੇ ਮੈਂ ਤੇ ਪੁੱਤਰਾ ਤੇਰਾ ਨਾਲ ਨਾ ਮੁੱਕ ਲਈ, ਮਾਂ ਨੂੰ ਕੀ ਆਂਦੀ ਰਹੀ ਏ ਤੂੰ? ਤੇਰੀ ਜੁਰਤ ਕੀ ਹੋਈ ਪਈ ਏ ਮੇਰੀ ਮਾਂ ਦੀ ਬਿਸਤੀ ਕਰਾਵਣ ਦੀ? ਤੇ ਜਿਹੜੀ ਮੇਰੀ ਕਰਦੇ ਹੋ ਤੁਸੀਂ, ਮੈਂ ਤੈਨੂੰ ਚਾਹੀ ਨਪਣਾ ਤੇ ਮੈਂ ਤੈਨੂੰ ਫਾੜੀਓ ਛੋੜਨਾ ਬੀਵੀ ਕਹਿੰਦਾ ਹੱਕ ਹੈ ਜੋ ਮਰਜ਼ੀ ਕਰੇ। ਚੁੱਪ ਕਰ, ਜਵਾਨ ਨਾ ਕੱਢੀ ਪਈ ਉੱਥੇ ਬਾਹਰ, ਜਵਾਨ ਨਾ ਕੱਢੀ ਪਈ, ਮੈਂ ਤੇਰੀ ਜਵਾਨ ਠੱਕ ਲੈਣੀ। ਆਰਾਮ ਨਾਲ ਬਹਿ। ਆਰਾਮ ਨਾਲ ਕੀ ਦਾ ਬਾਬਾ? ਚੱਲ ਤੂੰ ਲੱਗਾ ਉਹਨਾਂ ਦੇ ਪਿੱਛੇ ਸਾਡੇ ਘਰ ਦੀ ਤਬਾਹੀ ਲਾਣ, ਅਸੀਂ ਵੀ ਜੀ ਨਾਲ ਜੀ ਨਾ ਰਹੀਏ। ਜੋ ਹੁਣ ਚੁੱਪ ਕਰ ਛੋੜ, ਮੇਰੇ ਕੋ ਅੱਗੇ ਕਦੀ ਅੱਖ ਨਾਲ ਪਟ ਕੇ ਵੇਖੀ? ਸਾਡੇ ਘਰ ਚ ਇੰਨਾ ਸਲੂਕ ਸੀ ਜਿੱਦਣ ਦੀ ਆਈ ਗਏ, ਨਹੂਸਤ ਪੁਨਾ ਡਰਾਮੇ ਬਾਜ਼ ਔਰਤ ਹੈ। ਤੁਹਾਨੂੰ ਵੀ ਠੰਡ ਪੈ ਗਈ ਹੈ, ਇੰਨੀ ਕੁ ਜ਼ਬਾਨ ਮੂੰਹ 'ਚ ਰੱਖ ਲੈਂਦੀ ਤੇ ਕੀ ਹੋ ਜਾਣਾ ਸੀ? ਤੇ ਤੂੰ ਵੀ ਰੱਖ ਲੈਣੀ ਸੀ ਜ਼ਰੂਰੀ, ਆਪਣੀ ਮਾਂ ਨੂੰ ਸਿਖਾ ਕੇ ਇੱਥੇ ਲੈ ਆਣਾ ਸੀ ਬੇਇੱਜ਼ਤ ਕਰਵਾਉਣ ਵਾਸਤੇ। ਓ ਚੁੱਪ ਕਰ ਛੋਰੇ, ਚੁੱਪ ਕਰ, ਚੁੱਪ ਕਰ। ਅੱਛਾ ਇਹਦਾ ਮਤਲਬ ਹੈ ਕਿ ਅਸੀਂ ਮਾਵਾਂ ਧੀਆਂ ਨੂੰ ਨਾ ਨਜ਼ਰ ਆਈਏ ਫੇਰ ਇਹ ਖੁਸ਼ ਹੈ? ਕੁੜ ਕੁੜ ਲਾਈ ਜੀ ਜਾਂਦੇ ਕੁੜ ਕੁੜ, ਉਹ ਇਹਦਾ ਕੁੱਤਾ ਹੈ ਨਾ ਮੇਰਾ ਪੁੱਤਰ, ਉਹ ਹੈ ਹੀ ਕੁੱਤਾ। ਉਹ ਚੰਗਾ ਕਰਦਾ ਚੰਗਾ, ਉਹ ਤੈਂ ਆਉਂਦਾ ਤਾਂ ਹਿਲੂਆ, ਮੈਂ ਤੇਰੇ ਕੇ ਬਲਾ ਮਾਰਨੀ ਹੈ ਤੇਰਾ, ਮੈਂ ਸਿਰ ਖੋਲ ਤੋੜਨਾ। ਦੱਸਾਂਗੀ ਕਿਉਂ ਨੀ ਕਰਦੇ ਤੁਸੀਂ ਵੱਟਾ ਸੱਟਾ? ਉਜਾੜਨਾ ਚਾਹੁੰਦੀ ਆਪਣੀ ਧੀ ਨੂੰ, ਇਹ ਜੋ ਕਰਦੀ ਇਹਨੂੰ ਵਸਾਓ ਸਕੂਨ ਨਾਲ, ਅਸਾਂ ਨਹੀਂ ਇਹ ਗੱਲ ਨੂੰ ਮੰਨਣਾ। ਬਸ ਤੂੰ ਕਿਉਂ ਨਹੀਂ ਕਰਨਾ? ਮੈਂ ਨਹੀਂ ਕਰਨਾ, ਤੇਰੀ ਜੁਰਾ ਤੇ ਮੈਂ ਲੱਤਾਂ ਵਾੜ ਛੋਣੀਆਂ। ਮੈਂ ਗੱਲ ਕੀਤੀ ਗਈ, ਮੈਂ ਤੇਰੀ ਗੱਲ ਨੂੰ ਮੰਨਿਆ ਸੀ ਪਰ ਇਹ ਨਹੀਂ ਮੰਨਣ ਦਿੰਦੀਆਂ। ਮੰਨਣ ਦਿੰਦੀਆਂ ਨਵਾਬ ਦੀ ਧੀ ਤੀਲੂ ਹੀ ਲਾਈ ਰੱਖਦੀਆਂ, ਤੀਲੂ ਹੀ ਲਾਈ ਰੱਖਦੀਆਂ, ਦੋ ਮਾਵਾਂ ਦੀ ਤਮਾਸ਼ਾ ਬਣੇ ਹੋ ਜਾ। ਬਸ ਜੋ ਹੋ ਗਿਆ ਹੋ ਗਿਆ, ਅੱਗੋਂ ਇਹ ਹੋਣਾ ਹੀ ਤੇ ਐਵੇਂ ਜ਼ਬਾਨ ਨਾ ਮੇਰੇ ਨਾਲ ਕਰ ਕਰਕੇ ਵਖਾਈ ਵਖਾਈ ਮੁੜਬਾ ਵੀ ਥਾਂ ਤੇ ਤੂੰ ਵੀ ਥਾਂ ਮੇਰਾ ਪੁੱਤਰ, ਇੱਕ ਤਮਾਸ਼ਾ ਖੁਸ਼ਕੀ ਦਾ ਮਰੀਜ਼ ਆ, ਖੁਸ਼ਕੀ ਚੜ ਜਾਂਦੀ ਹੈ, ਤੂੰ ਮੇਰਾ ਪੁੱਤਰ ਅੱਗੋਂ ਦੀਵਾਰੇ ਤਾਂ ਦੋ ਰਹਿੰਦੀਆਂ, ਉੱਠੀ ਕੋਈ ਤਿਆਰੀ ਮਯਾਰੀ ਕਰੋ ਤੇ ਮਾਂ ਨੇ ਕੋਈ ਮੇਰਾ ਪੁੱਤ ਸਮਝਾਇਆ ਕਰ, ਤੇਰੀ ਮਿਹਰਬਾਨੀ। ਠੀਕ ਹੈ ਅੱਬਾ, ਲੇਕਿਨ ਤੁਸੀਂ ਵੀ ਵੇਖਿਆ ਕਰੋ, ਸਾਰੀ ਜ਼ਿਆਦਤੀ ਮੇਰੀ ਮਾਂ ਦੀ ਨਹੀਂ ਹੁੰਦੀ, ਉਹਦਾ ਰਵੱਈਆ ਵੀ ਵੇਖੋ। ਮਹਾਰਾਣੀ ਸਾਹਿਬਾ ਦਾ ਰਵੱਈਆ ਹੀ ਕੁਛ ਹੈ ਹੀ ਨਹੀਂ ਨਾ, ਸ਼ਾਇਦ ਤੇ ਰਵੱਈਆ ਕੁਝ ਨਹੀਂ, ਚੁੱਪ ਕੇ ਬੈ, ਟਟਲ ਜ਼ਬਾਨ ਚਲਾਉਂਦੀ ਹੈ। ਚੁੱਪ ਕਰ ਮੇਰਾ ਪੁੱਤਰ, ਉਹ ਮੇਰਾ ਹੀ
आखा मान लिया करो तेरी जिंदगी हो हयाती होगी तो मेरा पुत्र ये लड़न दे दें नहीं ये खुशी दे दें तो मेरा पुत्र मैं जानता अच्छा ठीक है अब्बा आते और अम्मा तू सुना मैं ठीक हाँ की कर दी काम शाम कर दिए के नहीं है गर्दी तो है को थोड़ा बहुत आखना तो खुद तेली जिद ला बैनी है जेड़ा का आखना वो कर दी नहीं और करना हाँ फैशन तो टाइम जाता कर को रोटी पानी भी करना है छोरे ओने कोनी सुनना तो जाके गाँव के मुके चाची करते रही जेड़ा भी कम है तुसे चुप करके मैं आख दियो मैं कर लेंगी अपने आप ते चाची ए भी तो मैं कम ही कर रही हूँ मेरे जिम्मे ते ला गलती प्राण कन पट्टियां पढ़ानी सै मान पढ़ानी सै मेनू कटानी सै हैं ते आज मेरे मां प्यो दी खिदमत भी तेरे कोल आंदी कर ते तू की कीता है तेनू पता है केड़ी तू मेरे प्यो दी खिदमत कीती या मेरी मां दी या मेरा भिरा दा कीता कुछ अपना खा पी के सो जांदी सी अच्छा। और तेरा की काम सी ते तुसी भी ते है सी ना ओनू बस लूतियां लांदे रहंदी सी मार उठांदे फिर मैं क्यों करदी काम तू मेनू ए दस तू इतनी गलत है क्यों अच्छा ए तुसी मेनू बनाया गलत हां असि तेनू कहया के तू गलत बन हां तुसी के तुसी ना अपने भरा दे कन भर दी तू ना मां नु चुगनिया लांदी ते तू ए हरकता ना कर दी मैं केड़ी गलत कीती है मां देखी ये ना काम की चेर चेर लाई हुई है की कप्पी जानी मेरी बहन ना मैं की कर रही हां ते होर की ओदे ना बदतमीजी करती पई है ओदे जीना हराम तो कीता है ओदे घर भी हुन इत्थे भी ओदे जीना हराम कीता है तू तेरी बहन ही शोर मचा रही मैं केड़ी गलत गल कीती है ओनु तू ओदे ना बदतमीजी करती पई है मैंने नहीं पिया मैं कोई बदतमीजी नहीं कीती तेरे कोल काम नहीं आंदा तू चेर चेर करनी है सिर्फ अपने प्यो दी जबान पूरी कीती है ओदी पग नु दाग नहीं लगन दिया चेर चेर करी जानी तूने मैं ना तेरी चेर चेर नहीं खत्म होती तेरी में इस वजह से अस्सलाम वालेकुम जी मैं हूं रिमशा हुसैन कैसे हैं आप सब लोग उम्मीद करती हूँ कि आप सब लोग खैर आफियत से होंगे आज की स्टोरी आपने देखी होगी आपको समझ भी आया होगा कि हमने आपको दिखाने की क्या कोशिश की है ये भी आपके लिए सबक मोस्ट स्टोरी है इसमें दिखाया गया यही है कि जिस तरीके से आपने देखा कि मेरे अब्बू ने मुझे वास्ते दिए शादी करने के लिए वटे सट्टे पर आप सोचें कि जो माँ बाप अपने औलाद को पढ़ाते हैं क्या वो इसलिए पढ़ाते हैं कि आगे उन्हें यानी कि वटे सट्टे पर आगे उनकी शादी कर दें अगर आपकी औलाद राज़ी ना हो तो फिर आप उन्हें वास्ते दें बेटियाँ जो हैं वो फिर भी कुर्बान हो जाती है अपने बाप पर अपनी माँ पर लेकिन माँ बाप को सोचनी चाहिए ये चीज़ आपने जैसा कि देखा कि उन्होंने मेरी वट्टे पे शादी कर दी आगे उसका अंजाम क्या हुआ कि मेरे शोहर ने जज्बात में आकर गुस्से में आकर मेरा कत्ल कर दिया अनजाने में सही लेकिन एक कत्ल तो हो गया ना एक गुस्सा जो होता है इस पर काबू रखना सीखें क्योंकि आप इस पर खुद ही काबू पा सकते हैं गुस्सा हराम है
ये चीज़ ना कहे। दूसरा आपने देखा कि इसमें सोफिया को दिखाया गया, नेगेटिव रोल दिया गया उसे कि आप ये कुछ बहुएं ऐसे करती हैं कि अपना घर तो बसा नहीं सकती हैं, फिर वो वट्टे पे जो उसकी जो निनान की शादी हो रही होती है ननद की, वो उसका भी घर नहीं बसने देती। आपने देखा कि उसने अपनी माँ को किस तरह से सिखाया पढ़ाया, आपके सामने सब कुछ था, तो ये चीज़ गलत थी जो उसे नहीं करनी चाहिए थी, कुछ भी हासिल ना हुआ, ये गलत हुआ, उन्हें भी कुछ हासिल ना हुआ और मैं भी अपने जान से हाथ बढ़ी, ये चीज़ गलत थी, आपको समझाने के लिए थी, आप इसे कुछ ना कुछ सबक सीखा करें और हमारी स्टोरीज़ को ज़्यादा से ज़्यादा लाइक किया करें, जितना हो सके शेयर किया करें। बाटा टीवी जिंदाबाद पाकिस्तान।